ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹ ਦਮੇ ਵਾਲੇ ਵਾਸਤੇ ਬਹੁਤ ਸੌਖਾ ਫਾਰਮੂਲਾ ਘਰੇ ਬਣਾ ਸਕਦੇ ਹੋ। ਅੱਖਾਂ ਦੇ ਫੁੱਲ ਲੈ ਲਓ, ਲੌਂਗ ਜਿਹੜੇ ਵਿੱਚ ਹੁੰਦੇ ਅੱਖਾਂ ਦੇ ਲੌਂਗ, ਉਹਨਾਂ ਨੂੰ ਛਾਵੇਂ ਛਕਾ ਕੇ ਪਾਊਡਰ ਬਣਾ ਲਓ। ਅੱਧੀ ਅੱਧੀ ਰੱਤੀ ਦੀਆਂ ਗੋਲੀਆਂ ਵੱਟ ਲਓ। ਜਿਹੜਾ ਬੰਦਾ ਸਾਹ ਦਮੇ ਦਾ ਮਰੀਜ਼ ਹੈ, ਔਰਤ ਹੈ ਚਾਹੇ ਮਰਦ ਹੈ, ਉਹਨਾਂ ਨੂੰ ਗੁੜ 'ਚ ਰੱਖ ਕੇ ਉਹ ਗੋਲੀ ਸਵੇਰੇ ਸ਼ਾਮ 2 ਟਾਈਮ ਖਵਾ ਦਿਓ। ਉਹਦੀ ਸਾਹ ਦਮੇ ਦੀ ਤਕਲੀਫ ਬਿਲਕੁਲ ਠੀਕ ਹੋ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।